ਨੀਲਮ ਨੀਲਮ ਅਫਸੋਸ ਹੈ ਕੋਈ? ਏਸੀ ਦਿਲਰੋਜ਼ ਦੀ ਕਾਤਲ ਨੀਲਮ, ਜਿਸ ਨੂੰ ਫਾਂਸੀ ਦੀ ਸਜ਼ਾ ਹੋਈ ਹੈ, ਦੇਖ ਸਕਦੇ ਹੋ ਫਾਂਸੀ ਸਜ਼ਾ ਹੋਣ ਤੋਂ ਬਾਅਦ ਪੱਤਰਕਾਰ ਬਾਰ ਬਾਰ ਪੁੱਛ ਰਿਹਾ ਹੈ ਕਿ ਆਪਣੇ ਕੀਤੇ 'ਤੇ ਅਫਸੋਸ ਹੈ ਜਾਂ ਨਹੀਂ, ਪਰ ਇਹ ਨੀਲਮ ਨੇ ਕੋਈ ਵੀ ਜਵਾਬ ਨਹੀਂ ਦਿੱਤਾ। ਇਸ ਨੂੰ ਪੁਲਿਸ ਨਾਲ ਲੈ ਗਈ ਜੇਲ੍ਹ। ਤਾਂ ਦੱਸ ਦਈਏ ਕਿ ਮਾਸੂਮ ਦਿਲਰੋਜ਼ ਨੂੰ ਇਸ ਨੇ ਜ਼ਿੰਦਾ ਦਫਨਾਇਆ ਸੀ, ਇਸ ਔਰਤ ਨੇ, ਇਸ ਨੀਲਮ ਨੇ ਜੋ ਤਸਵੀਰਾਂ ਦੇ ਵਿੱਚ ਦਿਖ ਰਹੀ ਹੈ। 2021 ਦੇ ਵਿੱਚ ਇਹ ਦਿਲਰੋਜ਼ ਹੋਰਾਂ ਦੀ ਗੁਆਂਢਣ ਸੀ। ਇਸ ਨੇ ਦਿਲਰੋਜ਼ ਨੂੰ ਪਹਿਲਾਂ ਕਿਡਨੈਪ ਕੀਤਾ ਅਤੇ ਫਿਰ ਉਸ ਤੋਂ ਬਾਅਦ ਉਸਨੂੰ ਜ਼ਿੰਦਾ ਹੀ ਇੱਕ ਟੋਇਆ ਪੁੱਟ ਕੇ ਉਸਦੇ ਵਿੱਚ ਦਫਨਾ ਦਿੱਤਾ, ਜਿਸ ਤੋਂ ਬਾਅਦ ਦਿਲਰੋਜ਼ ਦੀ ਮੌਤ ਹੋ ਗਈ। ਕੇਸ ਚੱਲਿਆ 2021 ਤੋਂ ਲੈ ਕੇ ਅੱਜ 2024 ਹੈ, ਅਪ੍ਰੈਲ ਦਾ ਮਹੀਨਾ ਹੈ, ਅਤੇ ਅੱਜ ਜਾ ਕੇ ਕਾਤਲ ਨੀਲਮ ਨੂੰ ਸਜ਼ਾ ਹੋਈ ਹੈ, ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਅਤੇ ਜੇਲ੍ਹ ਭੇਜ ਦਿੱਤਾ ਗਿਆ ਹੈ ਕਾਤਲ ਨੀਲਮ ਨੂੰ। ਤਾਂ 2.5 ਸਾਲ ਦੀ ਸੀ ਦਿਲਰੋਜ਼ ਜਿਸ ਨੂੰ ਇਸਨੇ ਜਿੰਦਾ ਦਫਨਾਇਆ, ਜਿਸ ਤੋਂ ਬਾਅਦ ਮਾਤਾ ਪਿਤਾ ਦਾ ਹਾਲ ਇੰਨਾ ਮਾੜਾ ਹੋ ਗਿਆ ਸੀ, ਇੰਨਾ ਕਮਜ਼ੋਰ ਹੋ ਗਏ ਸੀ, ਮਾਪੇ ਟੁੱਟ ਜੇ ਗਏ ਹੋਣੇ ਜ ਲੱਗਦਾ ਸੀ। ਅਤੇ ਹੁਣ ਜਦ ਸਜ਼ਾ ਸੁਣਾਈ ਗਈ ਹੈ ਤਾਂ ਮਾਪਿਆਂ ਦੇ ਵੱਲੋਂ ਵਕੀਲ ਦੇ ਪੈਰੀ ਹੱਥ ਲਾ ਕੇ ਧੰਨਵਾਦ ਕੀਤਾ ਗਿਆ ਹੈ। ਵਕੀਲ ਦੇ ਪੈਰਾਂ ਦੇ ਵਿੱਚ ਪੈ ਗਏ ਨੇ ਮਾਪੇ ਕਿ ਵਕੀਲ ਨੇ ਉਹਨਾਂ ਦੀ ਬੱਚੀ ਨੂੰ ਇਨਸਾਫ ਦਵਾ ਦਿੱਤਾ। ਪਰ ਨੀਲਮ ਹੈ ਜੋ, ਉਸਨੂੰ ਲੱਗਦਾ ਹੈ ਕੋਈ ਅਫਸੋਸ ਨਹੀਂ। ਤਸਵੀਰਾਂ ਦੇਖ ਸਕਦੇ ਹੋ, ਬਿਨਾਂ ਕੁਛ ਬੋਲੇ ਇਹ ਨੀਲਮ ਜੋ ਕਿ ਦਿਲਰੋਜ਼ ਦੀ ਕਾਤਲ ਹੈ, ਉਹ ਨਿਕਲ ਗਈ ਕੋਰਟ ਦੇ ਵਿੱਚੋਂ ਬਾਹਰ ਪੁਲਿਸ ਦੇ ਨਾਲ। ਤਾਂ ਦੱਸ ਦਈਏ ਕਿ ਜਾਣਕਾਰੀ ਮੁਤਾਬਕ ਜਿਹੜੀ ਨੀਲਮ ਹੈ ਉਹ ਪਹਿਲਾਂ ਤੋਂ ਹੀ ਤਲਾਕਸ਼ੁਦਾ ਹੈ ਅਤੇ ਉਸਦੇ ਬੱਚਿਆਂ ਨੂੰ ਦਿਲਰੋਜ਼ ਦੇ ਪਿਤਾ ਨੇ ਝਿੜਕਿਆ ਸੀ, ਜਿਸ ਤੋਂ ਬਾਅਦ ਰੰਜਿਸ਼ ਚ ਆ ਕੇ ਨੀਲਮ ਨੇ ਦਿਲਰੋਜ਼ ਨੂੰ ਅਗਵਾ ਕਰ ਲਿਆ ਸੀ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੇਖ ਸਕਦੇ ਹੋ ਛੋਟੀ ਜਿਹੀ ਰੰਜਿਸ਼ ਕਹਿ ਲਓ, ਗੁੱਸਾ ਕਹਿ ਲਓ, ਕਿੱਥੋਂ ਤੱਕ ਪਹੁੰਚਾ ਦਿੰਦੀ ਹੈ। ਜੇਕਰ ਉਸਦੇ ਨੀਲਮ ਦਿਲਰੋਜ਼ ਨੂੰ ਮਾਫ਼ ਕਰ ਦਿੰਦੀ, ਉਸਨੂੰ ਝਿੜਕ ਕੇ ਛੱਡ ਦਿੰਦੀ, ਉਸਨੂੰ ਮੌਤ ਦੇ ਘਾਟ ਨਾ ਉਤਾਰਦੀ, ਤਾਂ ਅੱਜ ਉਸਨੂੰ ਫਾਂਸੀ ਨਾ ਹੁੰਦੀ। ਪਰ ਉਸਨੇ ਘਿਨਾਉਣਾ ਅਪਰਾਧ ਕੀਤਾ, ਕੋਰਟ ਦੇ ਵੱਲੋਂ ਉਸਨੂੰ ਸਜ਼ਾ ਵੀ ਬੇਹੱਦ ਭਿਆਨਕ ਮਿਲੀ ਹੈ। ਨੀਲਮ ਨੀਲਮ ਅਫਸੋਸ ਹੈ ਕੋਈ? ਏਸੀ ਦਿਲਰੋਜ਼ ਦੀ ਕਾਤਲ ਨੀਲਮ, ਜਿਸ ਨੂੰ ਫਾਂਸੀ ਦੀ ਸਜ਼ਾ ਹੋਈ ਹੈ, ਦੇਖ ਸਕਦੇ ਹੋ ਫਾਂਸੀ ਸਜ਼ਾ ਹੋਣ ਤੋਂ ਬਾਅਦ ਪੱਤਰਕਾਰ ਬਾਰ ਬਾਰ ਪੁੱਛ ਰਿਹਾ ਹੈ ਕਿ ਆਪਣੇ ਕੀਤੇ 'ਤੇ ਅਫਸੋਸ ਹੈ ਜਾਂ ਨਹੀਂ, ਪਰ ਇਹ ਨੀਲਮ ਨੇ ਕੋਈ ਵੀ ਜਵਾਬ ਨਹੀਂ ਦਿੱਤਾ। ਇਸ ਨੂੰ ਪੁਲਿਸ ਨਾਲ ਲੈ ਗਈ ਜੇਲ੍ਹ। ਤਾਂ ਦੱਸ ਦਈਏ ਕਿ ਮਾਸੂਮ ਦਿਲਰੋਜ਼ ਨੂੰ ਇਸ ਨੇ ਜ਼ਿੰਦਾ ਦਫਨਾਇਆ ਸੀ, ਇਸ ਔਰਤ ਨੇ, ਇਸ ਨੀਲਮ ਨੇ ਜੋ ਤਸਵੀਰਾਂ ਦੇ ਵਿੱਚ ਦਿਖ ਰਹੀ ਹੈ। 2021 ਦੇ ਵਿੱਚ ਇਹ ਦਿਲਰੋਜ਼ ਹੋਰਾਂ ਦੀ ਗੁਆਂਢਣ ਸੀ। ਇਸ ਨੇ ਦਿਲਰੋਜ਼ ਨੂੰ ਪਹਿਲਾਂ ਕਿਡਨੈਪ ਕੀਤਾ ਅਤੇ ਫਿਰ ਉਸ ਤੋਂ ਬਾਅਦ ਉਸਨੂੰ ਜ਼ਿੰਦਾ ਹੀ ਇੱਕ ਟੋਇਆ ਪੁੱਟ ਕੇ ਉਸਦੇ ਵਿੱਚ ਦਫਨਾ ਦਿੱਤਾ, ਜਿਸ ਤੋਂ ਬਾਅਦ ਦਿਲਰੋਜ਼ ਦੀ ਮੌਤ ਹੋ ਗਈ। ਕੇਸ ਚੱਲਿਆ 2021 ਤੋਂ ਲੈ ਕੇ ਅੱਜ 2024 ਹੈ, ਅਪ੍ਰੈਲ ਦਾ ਮਹੀਨਾ ਹੈ, ਅਤੇ ਅੱਜ ਜਾ ਕੇ ਕਾਤਲ ਨੀਲਮ ਨੂੰ ਸਜ਼ਾ ਹੋਈ ਹੈ, ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਅਤੇ ਜੇਲ੍ਹ ਭੇਜ ਦਿੱਤਾ ਗਿਆ ਹੈ ਕਾਤਲ ਨੀਲਮ ਨੂੰ। ਤਾਂ 2.5 ਸਾਲ ਦੀ ਸੀ ਦਿਲਰੋਜ਼ ਜਿਸ ਨੂੰ ਇਸਨੇ ਜਿੰਦਾ ਦਫਨਾਇਆ, ਜਿਸ ਤੋਂ ਬਾਅਦ ਮਾਤਾ ਪਿਤਾ ਦਾ ਹਾਲ ਇੰਨਾ ਮਾੜਾ ਹੋ ਗਿਆ ਸੀ, ਇੰਨਾ ਕਮਜ਼ੋਰ ਹੋ ਗਏ ਸੀ, ਮਾਪੇ ਟੁੱਟ ਜੇ ਗਏ ਹੋਣੇ ਜ ਲੱਗਦਾ ਸੀ। ਅਤੇ ਹੁਣ ਜਦ ਸਜ਼ਾ ਸੁਣਾਈ ਗਈ ਹੈ ਤਾਂ ਮਾਪਿਆਂ ਦੇ ਵੱਲੋਂ ਵਕੀਲ ਦੇ ਪੈਰੀ ਹੱਥ ਲਾ ਕੇ ਧੰਨਵਾਦ ਕੀਤਾ ਗਿਆ ਹੈ। ਵਕੀਲ ਦੇ ਪੈਰਾਂ ਦੇ ਵਿੱਚ ਪੈ ਗਏ ਨੇ ਮਾਪੇ ਕਿ ਵਕੀਲ ਨੇ ਉਹਨਾਂ ਦੀ ਬੱਚੀ ਨੂੰ ਇਨਸਾਫ ਦਵਾ ਦਿੱਤਾ। ਪਰ ਨੀਲਮ ਹੈ ਜੋ, ਉਸਨੂੰ ਲੱਗਦਾ ਹੈ ਕੋਈ ਅਫਸੋਸ ਨਹੀਂ। ਤਸਵੀਰਾਂ ਦੇਖ ਸਕਦੇ ਹੋ, ਬਿਨਾਂ ਕੁਛ ਬੋਲੇ ਇਹ ਨੀਲਮ ਜੋ ਕਿ ਦਿਲਰੋਜ਼ ਦੀ ਕਾਤਲ ਹੈ,
ਉਹ ਨਿਕਲ ਗਈ ਕੋਰਟ ਦੇ ਵਿੱਚੋਂ ਬਾਹਰ ਪੁਲਿਸ ਦੇ ਨਾਲ। ਤਾਂ ਦੱਸ ਦਈਏ ਕਿ ਜਾਣਕਾਰੀ ਮੁਤਾਬਕ ਜਿਹੜੀ ਨੀਲਮ ਹੈ ਉਹ ਪਹਿਲਾਂ ਤੋਂ ਹੀ ਤਲਾਕਸ਼ੁਦਾ ਹੈ ਅਤੇ ਉਸਦੇ ਬੱਚਿਆਂ ਨੂੰ ਦਿਲਰੋਜ਼ ਦੇ ਪਿਤਾ ਨੇ ਝਿੜਕਿਆ ਸੀ, ਜਿਸ ਤੋਂ ਬਾਅਦ ਰੰਜਿਸ਼ ਚਾਹ ਕੇ ਨੀਲਮ ਨੇ ਦਿਲਰੋਜ਼ ਨੂੰ ਅਗਵਾ ਕਰ ਲਿਆ ਸੀ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੇਖ ਸਕਦੇ ਹੋ ਛੋਟੀ ਜਿਹੀ ਰੰਜਿਸ਼ ਕਹਿ ਲਓ, ਗੁੱਸਾ ਕਹਿ ਲਓ, ਕਿੱਥੋਂ ਤੱਕ ਪਹੁੰਚਾ ਦਿੰਦੀ ਹੈ। ਜੇਕਰ ਉਸਦੇ ਨੀਲਮ ਦਿਲਰੋਜ਼ ਨੂੰ ਮਾਫ਼ ਕਰ ਦਿੰਦੀ, ਉਸਨੂੰ ਝਿੜਕ ਕੇ ਛੱਡ ਦਿੰਦੀ, ਉਸਨੂੰ ਮੌਤ ਦੇ ਘਾਟ ਨਾ ਉਤਾਰਦੀ ਤਾਂ ਅੱਜ ਉਸਨੂੰ ਫਾਂਸੀ ਨਾ ਹੁੰਦੀ। ਪਰ ਉਸਨੇ ਘਿਨਾਉਣਾ ਅਪਰਾਧ ਕੀਤਾ, ਕੋਰਟ ਦੇ ਵੱਲੋਂ ਉਸਨੂੰ ਸਜ਼ਾ ਵੀ ਬੇਹੱਦ ਭਿਆਨਕ ਮਿਲੀ ਹੈ।